मैं रणजोत सिंह पुੱਤਰ सरदार काला सिंह वासी जंडपुर ਜ਼ਿਲ੍ਹਾ ਨਵਾਂ ਸ਼ਹਿਰ ਆਪਣੇ ਪੁੱਤਰ ਯੁੱਧਵੀਰ ਸਿੰਘ ਨੂੰ ਆਪਣੀ ਚਲ ਅਚਲ ਜਾਇਦਾਦ ਤੋਂ ਬੇਦਖਲ ਕਰਦਾ ਹਾਂ। ਮੇਰਾ ਉਸ ਦੇ ਲੈਣ ਦੇਣ ਨਾਲ ਕੋਈ ਸੰਬੰਧ ਨਹੀਂ ਹੋਵੇਗਾ। ਅਖਬਾਰ ਵਿਚਲਾ ਬੇਦਖਲੀ ਵਾਲਾ ਨੋਟਿਸ ਕਮਰੇ ਦੀ ਛੱਤ ਤੇ ਚਿਪਕ ਗਿਆ ਹੈ। ਬੈੱਡ ਤੇ ਪਿਆ ਹਾਂ, ਸਿਰ ਘੁੰਮਣ ਲੱਗ ਪਿਆ, ਅੱਖਰ ਵੱਡੇ ਹੋ ਰਹੇ ਨੇ। ਮੇਰੀਆਂ ਅੱਖਾਂ ਵਿੱਚ ਲਾਲੀ ਉਤਰ ਆਈ ਏ। ਮੇਰੀ ਸੋਚ ਕੈਪ ਤੇ ਆ ਗਈ ਆ। ਕੈਪ ਸਿਰ ਤੇ ਰੱਖੀ ਗਈ ਹੈ। ਇਨਵਿਜ਼ੀਬਲ ਮੈਨ ਬਣ ਗਿਆ ਹਾਂ। ਕੰਪਿਊਟਰ ਨੂੰ ਕਮਾਂਡ ਦਿੰਦਾ ਹਾਂ। ਉੱਡ ਪਿਆ ਹਾਂ। ਜੰਡਪੁਰ ਰੁਕਣ ਲਈ ਦਿਮਾਗ ਕੰਪਿਊਟਰ ਨੂੰ ਮੈਸੇਜ ਦਿੰਦਾ ਹੈ। ਕੋਠੀ ਦੀ ਛੱਤ ਤੋਂ ਵਿਹੜੇ ਵਿੱਚ ਨਿਗਾਹ ਮਾਰੀ। ਵੱਡਿਆ ਸੂਰਮਾ, ਭੱਜ ਲੈ ਜਿੱਧਰ ਭੱਜ ਹੁੰਦਾ। ਮੈਂ ਰਣਜੋਤ ਸਿੰਘ ਕਾਮਰੇਡ ਨੂੰ ਦੇਖ ਕੇ ਲਲਕਾਰਾ ਮਾਰਿਆ ਹੈ। ਮੰਮੀ ਉਸ ਉੱਤੇ ਲਿਟ ਗਈ ਹੈ। ਕੰਪਿਊਟਰ ਨੂੰ ਕਮਾਂਡ ਦਿੰਦਾ ਹਾਂ। ਰੇਜ਼ ਨਿਕਲਦੀਆਂ ਹਨ। ਦੋਨਾਂ ਨੂੰ ਛਲਣੀ ਕਰ ਦਿੰਦੀਆਂ ਹਨ। ਮੈਂ ਛੱਤ ਤੋਂ ਵਿਹੜੇ ਵਿੱਚ ਆਇਆ ਹਾਂ। ਕਾਮਰੇਡ ਦੀ ਲੋਥ ਤੇ ਜ਼ੋਰ ਨਾਲ ਪੈਰ ਮਾਰਦਾ ਹਾਂ। ਹਾਏ ਮਰ ਗਿਆ ਓਏ। ਮੈਂ ਬੈੱਡ ਤੇ ਪਿਆ ਦੋਹਰਾ ਹੋ ਗਿਆ ਹਾਂ। ਪੈਰ ਦੇ ਦਰਦ ਨੇ ਮੇਰੀਆਂ ਚੀਕਾਂ ਕਢਾ ਦਿੱਤੀਆਂ। ਉੱਠ ਕੇ ਪੈਰ ਮਲਿਆ। ਸੁਪਨੇ ਨਾਲੋਂ ਟੁੱਟ ਕੇ ਆਲੇ ਦੁਆਲੇ ਦੇਖਦਾ ਹਾਂ। ਆਪਣੇ ਆਪ ਨੂੰ ਕਮਰੇ ਵਿੱਚ ਦੇਖ ਕੇ ਹੈਰਾਨੀ ਹੋਈ ਆ। ਰਾਤ ਸ਼ਰਤ ਲਾ ਕੇ ਸਮੈਕ ਪੀਣ ਲੱਗ ਪਏ ਸਾਂ। ਇੱਥੇ ਕਿਵੇਂ ਪੁੱਜਾ ਪਤਾ ਨਹੀਂ। ਕਲੌਕ 9 ਵਜਾ ਰਿਹਾ ਹੈ। ਉੱਠਣ ਨੂੰ ਚਿੱਤ ਤਾਂ ਨਹੀਂ ਕਰਦਾ। ਸਰੀਰ ਟੁੱਟਿਆ ਪਿਆ। ਟੇਬਲ ਤੋਂ ਅੱਧੀਆ ਚੁੱਕਿਆ। ਸਰੀਰ ਕਾਇਮ ਹੋ ਗਿਆ। ਤਿਆਰ ਹੋ ਕੇ ਕੰਟੀਨ ਤੋਂ ਬ੍ਰੇਕਫਾਸਟ ਕਰਦਾ ਹਾਂ। ਡਾਟਾ ਇਮੋਟ ਕੰਪਨੀ ਨਾਲ ਜੁੜਨ ਵਾਸਤੇ ਧੰਨਵਾਦ। ਵਧੇਰੇ ਜਾਣਕਾਰੀ ਲਈ ਸਾਨੂੰ ਫੋਨ ਮਿਲਾਓ 7009795738 7009795738